सीजन ये बिल्कुल खत्म है, साड़ी कणक भी बीजेगा। हाँ चंगी गल है। 1993 ਦੇ ਵਿੱਚ ਮੈਂ 9ਵੀਂ 10ਵੀਂ ਕਲਾਸ 'ਚ ਪੜ੍ਹਦਾ ਸੀਗਾ ਅਤੇ ਲਾਲ ਉਦੋਂ ਵੀ ਮਤਲਬ ਸਾਡੇ ਪਾਣੀ 6 ਮਹੀਨੇ ਸਾਡੀ ਫਸਲ ਬਿਲਕੁਲ ਨਹੀਂ ਬੀਜੀ ਹੈਗੀ। ਹਲਕੇ ਦੇ ਵਿਧਾਇਕ ਨੇ ਇੱਥੇ ਕੋਈ ਨਹੀਂ ਆਇਆ। हड़ दे पानी ने पंजाब दे विच हजारा एकड़ फसल तबाह कर दिती है। इस समय असी मानसा जिले के पिंड चकली शेर दे विच मौजूद हाँ, जिथे चांदपुरा बन तो टुटा हुआ पानी दाखिल हो चुका है। तस्वीर तुसी वेख सकते हो कि चकली शेर दे खेतां दीआं फसलां ने जिहड़ियां ओह डुब चुकियां ने, लगभग तबाह हो चुकियां ने। तां इस समय साडे नाल चकली शेर दे लोक भी मौजूद ने ते इन्हां खेतां दे मालक भी मौजूद ने। गल्लबात करदे हां कि उन्हां दा किन्ना क इस समय नुकसान हो गया। बई जी की नाम है? मेरा नाम तरसेम सिंह, पिंड चकली शेर, भारतीय किसान यूनियन डकौंदा दा बलाडा ब्लाक दा मैं आगू हां बीके जी दा। ਬਾਈ ਜੀ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ? ਨੁਕਸਾਨ ਸਾਡਾ ਇੱਥੇ ਜੀ ਤਕਰੀਬਨ ਇਕੱਲਾ ਪਿੰਡ ਪਿੰਡੀ ਬਚਿਆ ਜੀ ਚੱਕਲੀ ਸ਼ੇਰ। ਤਕਰੀਬਨ ਸਾਰਾ ਇਲਾਕਾ ਪਿੰਡ ਵੀਰੇ ਵਾਲਾ ਡੋਗਰਾ, ਪਿੰਡ ਚੱਕਲੀ ਸ਼ੇਰ ਦੀ ਜ਼ਮੀਨ 'ਚ ਅਸੀਂ ਖੜ੍ਹੇ ਹਾਂ ਅਤੇ ਸਾਡਾ ਮਤਲਬ ਸਾਰਾ ਤਬਾਹ ਹੋ ਗਿਆ ਬਿਲਕੁਲ। 3 ਦਿਨ ਅਸੀਂ ਬੰਨ 'ਤੇ ਰਹਾਂਗੇ, ਜਿਹੜਾ ਮਤਲਬ 3 ਦਿਨ ਬੰਨ, 2 ਦਿਨ ਰਾਖੀ ਕਰੀ, 3ਜੇ ਦਿਨ ਅਸੀਂ ਸਵੇਰੇ 4:30 ਵਜੇ ਬੰਨ ਹੈ ਜਿਹੜਾ ਉੱਥੇ ਥੱਲੋਂ ਦੀ ਪਾਇਪ ਲਾਈਨ ਪਾਈ ਹੋਈ ਸੀ ਉਹ ਥੱਲੋਂ ਦੀ ਪਾਣੀ ਲੀਕ ਹੋ ਗਿਆ, ਪਾਣੀ ਤੇਜ਼ ਹੋਣ ਕਾਰਨ। ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਕੋਈ ਮਦਦ ਆਈ? सरकार ना पंजाब सरकार वालों तो ना कोई हरियाणा सरकार वालों माड़ी मोटी सहायता हुई है। एक नदी पॉपकॉर्न जी मशीन वो आई सी पंजाब सरकार वालों, तो जो मतलब शाम को 10-11 बजे जी मशीन है साढ़े को पहुंची है तो उदू पहला साढ़े किसान ने मजदूर ने अपने बठलों कई आपके ट्रैक्टर असी जो बन से मिट्टी पाई सी। दूजी गल ये है क्योंकि जो सानू हरियाणा सरकार है उन्होंने भी सानू सरकारी जगह के मिट्टी चकन तो रोकता सीगा, फिर असी सारे पिंड ने इकट्ठे होकर 85,000 का किला जो सधाणी का किला मुल लैके उहदे विचों मिट्टी चक के असी बन दे उत्ते पाई हैगी। पानी ज़्यादा जिहड़ा मगरों ज़्यादा आउण कारण, क्योंकि तां जिहड़ा बन जिहड़ा चांदपुरे का टुट चुक्या हैगा कल दा, ते जो पानी साडे चकली शेर तो हुंदा होया इधर रौंदा दे विच दी, असीं चकली शेर पिंड नूं बचा रहे हां, उत्थे असीं बन्न ते मिट्टी पा रहे हां। कल दे लगे होयांगे, साडा 300-400 ट्रैक्टर चल रहा है उत्थे, JVC मशीनां चल रहियां ने, पर जिहड़ियां साडियां फसलां ने बिल्कुल खर्चा साडा सारा हो चुक्या इहनां ते। जिहड़ी रेह स्प्रे आ सारी गोडे गोडे साडी जीरी आ, देख लो देखी वी जांदे आ असीं जीरी, सारे खड़े आ इत्थे, चैनल वाले भरा वी खड़े, इहनां दा वी धन्नवाद करदे हां। असीं सरकार तों इह मंग करदे हां वी जो मतलब जीव जंतू जिन्हां दे घर ढह गए उन्होंने घरां दा मुआवजा मिले, जिहड़ा साडियां सरकार अपना फसलां तबाह हो गईयां पंजाब सरकार भी सानू मुआवजा देवे। किन्ने मुआवजे दी मंग करदे? मुआवजे दी मंग करदे असीं घट्टो घट सानू जिहड़े साडे किले दे विच तां 1,00,000 रुपये दी फसल हुंदी आ मुछल, 80,000-90,000 ਦੀ ਮੁੱਛਲ ਜੀਰੀ ਆ ਜਿਹੜੀ ਸਾਡੀ ਖੇਤਾਂ ਦੇ ਵਿੱਚ ਖੜੀ ਹੈ। ਇਹ ਜਿਹੜਾ ਤੇ ਪਾਣੀ ਕਿੰਨੇ ਕੁ ਦਿਨ 'ਚ ਸੁੱਕਣ ਦੀ ਸੰਭਾਵਨਾ ਜੇ ਇਹਦਾ ਜੀ ਪਾਣੀ ਨਾ ਪਿੱਛੋਂ ਰੁਕਿਆ? ਇਹ ਤਾਂ ਪਾਣੀ ਪਿਛਲੇ ਜਦੋਂ 1992-93 ਦੇ ਵਿੱਚ ਮੈਂ 9ਵੀਂ 10ਵੀਂ ਕਲਾਸ 'ਚ ਪੜ੍ਹਦਾ ਸੀਗਾ ਅਤੇ ਉਦੋਂ ਵੀ ਮਤਲਬ ਸਾਡੇ ਪਾਣੀ 6 ਮਹੀਨੇ ਸਾਡੀ ਫਸਲ ਬਿਲਕੁਲ ਨਹੀਂ ਬੀਜੀ ਹੈਗੀ। ਇਹ ਸੀਜ਼ਨ? ਹਾਂ ਸੀਜ਼ਨ ਇਹ ਬਿਲਕੁਲ ਖਤਮ ਹੈ ਸਾਡੀ, ਕਣਕ ਵੀ ਬੀਜੇਗਾ। ਹਾਂ ਚੰਗੀ ਗੱਲ ਹੈ, ਨੀਵੇਂ ਥਾਵਾਂ 'ਚ ਉੱਚੇ ਥਾਵਾਂ 'ਚ ਚਲੋ ਬੀਜ ਸਕਦੀ ਹੈ ਕਣਕ ਅਤੇ ਨੀਵੇਂ ਥਾਵਾਂ ਸਾਡੀ ਕਣਕ ਵੀ ਨਹੀਂ ਬੀਜਦੀ ਹੈਗੀ। ਇਹ ਪਾਣੀ ਪਿਛਲੇ ਟਾਈਮ 1992-93 'ਚ ਵੀ ਕਰੇਨਾਂ ਨਾਲ ਪੱਟ ਕੇ ਸਰਕਾਰ ਨੇ ਪਾਣੀ ਕਢਾਇਆ ਸੀ, ਕੁਝ ਲੋਕਾਂ ਨੇ ਆਪ ਕੱਢਿਆ ਸੀਗਾ ਬਰਮੇ ਲਾ ਕੇ, ਇਹਦੇ ਵਿੱਚ ਪਾਇਆ ਸੀ ਡਰੇਨ 'ਚ ਗਾਹਾਂ। ਹਲਕੇ ਦੇ ਵਿਧਾਇਕ ਨੇ ਗੇੜਾ ਮਾਰਿਆ ਤੁਹਾਡਾ? ਹਲਕੇ ਦੇ ਵਿਧਾਇਕ ਨੇ ਇੱਥੇ ਕੋਈ ਨਹੀਂ ਆਇਆ ਅਤੇ ਕਫੂਨਾਂ ਦੇ ਮੈਂ ਵੀ ਗੱਲ ਕਰਦੇ ਰਿਹਾ, ਪੁੱਧਰਾਮ MLA ਨਾਲ ਵੀ, ਇਹਨਾਂ ਨਾਲ ਵੀ, ਹਾਲ ਤੱਕ ਸਾਡੇ ਕੋਲ ਆਮ ਛੋਟੇ ਮੁਲਾਜ਼ਮ ਗੇੜਾ ਮਾਰਦੇ ਨੇ, ਮਾੜਾ ਮੋਟਾ ਹੋਰ ਕੋਈ ਵੱਡਾ ਇੱਥੇ ਅਫਸਰ ਨਹੀਂ ਆਇਆ, ਨਾ MLA ਨਾ ਕੋਈ ਮੁੱਖ ਮੰਤਰੀ। ਸਰਕਾਰ ਦੇਖੋ ਜੀ ਕਹਿੰਦੀ ਹੈ ਵੀ ਗਰਦਾਵਰੀ ਬਿਨਾਂ ਕਰਾਏ ਅਸੀਂ ਪੈਸੇ ਦੇਵਾਂਗੇ, ਪਹਿਲਾਂ ਸਾਨੂੰ ਪਿੱਛੇ ਵੀ ਲਾ ਲਓ ਕਹਿੰਦੇ ਮਾਰ ਗੜੇ ਮਾਰ ਹੋਈ ਹੈ ਸਾਡੀ, ਉਹਦੇ ਵੀ ਮੁਆਵਜ਼ੇ ਕਿਸਾਨਾਂ ਨੂੰ ਨਹੀਂ ਮਿਲੇ ਪੂਰੇ ਗੜੇ ਮਾਰ ਨਾਲ, ਸਾਡੇ ਕਿਸਾਨਾਂ ਦੀ ਪੰਜਾਬ ਦੇ ਵਿੱਚ 1,000 ਏਕੜ ਜਿਹੜੀ ਆਪਣਾ ਕਣਕ ਹੈ ਤਬਾਹ ਹੋ ਗਈ ਸੀਗੀ, ਲੋਕ ਤੂੜੀਆਂ ਬਿਨਾਂ ਕਣਕਾਂ ਬਿਨਾਂ ਘਰੇ ਭੁੱਖੇ ਧਿਆਏ ਬੈਠੇ ਸੀਗੇ। ਆਮ ਕਿਸਾਨਾਂ ਨੇ ਮਦਦ ਕੀਤੀ, ਸਰਕਾਰ ਵੱਲੋਂ ਮੁਆਵਜ਼ਾ ਥੋੜ੍ਹੇ ਕਿਸਾਨਾਂ ਨੂੰ ਮਿਲਿਆ, ਸਾਨੂੰ ਗੜੇ ਮਾਰ ਵੀ ਨਹੀਂ ਮਿਲੀ, ਸਾਨੂੰ ਇਹ ਵੀ ਆਸ ਨਹੀਂ ਕਿ ਸਰਕਾਰ ਸਾਨੂੰ ਦੇ ਦੇਊਗੀ। 1,00,000 ਰੁਪਇਆ ਮੰਗ ਕਰਦੇ ਹਾਂ, ਜਿਹੜੀ ਸਾਡੀ ਕਿੱਲੇ ਦੇ ਵਿੱਚੋਂ ਜੀਰੀ ਹੈ 70,000-80,000 ਦਾ ਸਾਡਾ ਕਿੱਲੇ ਦਾ ਠੇਕਾ ਕਿਸਾਨਾਂ ਦਾ ਜੀ ਭਰ ਰਿਹਾ ਸੀ ਨੇ, ਜਿਹੜੇ ਕਿਸਾਨਾਂ ਨੇ ਠੇਕੇ ਦਿਆ ਜੇ ਆਪਦੀ ਜ਼ਮੀਨ ਹੈ ਘੱਟੋ ਘੱਟ 1,00,000 ਰੁਪਏ ਦਾ ਅਸੀਂ ਮੰਗ ਕਰਦੇ ਹਾਂ ਵੀ ਕਿਸਾਨਾਂ ਦਾ ਜੇ 1,00,000 ਰੁਪਇਆ ਦਿੱਤਾ ਜਾਵੇ ਕਿੱਲੇ ਦਾ, ਤਾਂ ਕਿਸਾਨਾਂ ਦਾ ਮਾੜਾ ਮੋਟਾ ਜਿਹੜਾ ਅੱਖਾਂ ਪੂੰਝੀਆਂ ਜਾਣਗੀਆਂ। ਜੇ ਐਤਕੀ ਕਿਸਾਨਾਂ ਨੂੰ ਨਾ ਕੁਛ ਮਿਲਿਆ, ਕਿਸਾਨ ਘੱਟੋ ਘੱਟ ਅਸੀਂ 50 ਸਾਲ ਪਿੱਛੇ ਵਗ ਜਾਵਾਂਗੇ ਜੀ, ਸਾਡੀ ਜਿਹੜੀ ਕਿਸਾਨੀ ਤਬਾਹ ਹੋ ਜਾਵੇ।
मान सरकार तो किसान मांग कर रहे ने कि एक एकड़ मगर 1,00,000 रुपया मुआवजा दिता जाए, नहीं 50-60 साल जिहड़ी किसानी आ उह पिछे चली जाएगी। तो हुण देखना होगा कि सरकार इन्हां डुबे हुए किसानां दी किवें मदद करदी है अते किन्ना मुआवजा जारी करदी है।